ਅਸੀਂ ਲੈ ਕੇ ਚੱਲ ਰਹੇ ਹਾਂ ਤੁਹਾਨੂੰ ਗੁਰੂ ਨਾਨਕ ਆਰਟ ਪੰਜਾਬ, ਜੋ ਕਿ ਪਿੰਡ ਜਲਾਲਦੀਵਾਲ ਨੇੜੇ ਬੰਗਾਲੀ ਪੈਟਰੋਲ ਪੰਪ ਲੁਧਿਆਣਾ ਵਿਖੇ ਸਥਿਤ ਹੈ। ਇੱਥੇ ਗੁੰਬਦ ਅਤੇ ਪਾਲਕੀਆਂ ਫਾਈਬਰ ਗਲਾਸ ਦੇ ਵਿੱਚ ਤਿਆਰ ਕੀਤੇ ਜਾਂਦੇ ਨੇ। ਇੱਥੇ ਘੋੜੇ, ਸ਼ੇਰ, ਦੇਵੀ ਦੇਵਤੇ, ਸਿੰਘ ਸ਼ਹੀਦ ਆਦਿ ਹਰ ਤਰ੍ਹਾਂ ਦੇ ਬੁੱਤ ਫਾਈਬਰ ਗਲਾਸ ਵਿੱਚ ਤਿਆਰ ਕੀਤੇ ਜਾਂਦੇ ਨੇ। ਗੁਰੂ ਨਾਨਕ ਆਰਟ ਪੰਜਾਬ ਪੂਰੇ ਪੰਜਾਬ ਵਿੱਚ ਹੀ ਨਹੀਂ ਬਲਕਿ ਵਿਦੇਸ਼ ਵਿੱਚ ਵੀ ਬ੍ਰਾਂਡ ਬਣ ਚੁੱਕਾ ਹੈ। ਪੰਜਾਬ ਇੰਡੀਆ ਤੋਂ ਨਹੀਂ ਬਲਕਿ ਫੋਰਨ ਤੋਂ ਵੀ ਗੁਰੂ ਨਾਨਕ ਆਰਟ ਪੰਜਾਬ ਵਿਖੇ ਆਰਡਰ ਆਉਂਦੇ ਨੇ ਅਤੇ ਗੁਰੂ ਨਾਨਕ ਆਰਟ ਪੰਜਾਬ ਵੱਲੋਂ ਬਹੁਤ ਹੀ ਵੱਧ ਚੜ੍ਹ ਕੇ ਆਪਣੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਸਾਡੀ ਟੀਮ ਨੇ ਇੱਥੋਂ ਦੇ ਓਨਰ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ ਗੁਰੂ ਨਾਨਕ ਆਰਟ ਪੰਜਾਬ ਬਾਰੇ ਵਿਸਥਾਰ ਨਾਲ ਜਾਣਕਾਰੀ। ਆਓ ਚੱਲਦੇ ਹਾਂ ਗੁਰੂ ਨਾਨਕ ਆਰਟ ਪੰਜਾਬ, ਪਿੰਡ ਜਲਾਲਦੀਵਾਲ, ਲੁਧਿਆਣਾ।